हरभजन सिंह हुंदल द्वारा संपादित यूरोपी पंजाबी सत यूके राही छापी गई पुस्तक है सांझे पंजाब दा लोक कवि बाबा नजमी। गजल है, साथों अगले रावां पद्धर करके बैठे हुंदे, अज असी ना अपने मत्थे फड़ के बैठे हुंदे। मेरे शहर च सिर वेचण दी खुल जरा जे हुंदी, लोग हजारां सड़कां उत्ते धर के बैठे हुंदे। साडा भी कोई कद ना हुंदा, असी भी लोकां वांगू थकियां गल्लां नाल जे वरके भर के बैठे हुंदे। दीवा नहीं हो दीवे बलदे, साडे बन्नियां उत्ते झखड़ां दे नाल जे समझौता करके बैठे हुंदे। लहू दे घुट सवादी हुंदे, किधरे लिखिया हुंदा जोरावर जरदार सुराइयां भर के बैठे हुंदे, जोरावर जरदार सुराइयां भर के बैठे हुंदे। धन्नवाद। अगली गजल है, असले नालों अपनी पैदावार वधाइए चंगा ए, तेसी कांडी रंबे कही दी धार वधाइए चंगा ए। लाशां बाजों कुछ नहीं देना पृथ्वी सानू गौरी ने, इन्हां नालों फुल्लां दी महकार वधाइए चंगा ए। सानू शहर वखाली देंदे अपने भी बेगाने भी, सानू शहर वखाली देंदे अपने भी बेगाने भी। जेड़े आखण अपने खिदमतगार वधाइए चंगा ए, नवियां नस्लां भंगड़े पावन वेख के अपने विरसे नू उच्चे करिए कोठे कारोबार वधाइए चंगा ए। चुक के सिर जे मत्थे लगना इक्कीवीं सदी दे बाबा जे, हिम्मत करके अपनी हुण रफ्तार वधाइए चंगा ए, हिम्मत करके अपनी हुण रफ्तार वधाइए चंगा ए। अगली गजल है, ਘੁੱਗੂ ਘੇੜੇ ਵੇਚਣ ਵਾਲੇ ਮੇਲੇ ਵਿੱਚੋਂ ਵੱਟਣਾ ਕੀ, ਘੁੱਗੂ ਘੋੜੇ ਵੇਚਣ ਵਾਲੇ ਮੇਲੇ ਵਿੱਚੋਂ ਵੱਟਣਾ ਕੀ, ਉੱਤਰ ਵਿੱਚ ਸਮੁੰਦਰ ਟੁੰਡੇ ਬੰਨੇ ਪਾਣੀ ਝੱਟਣਾ ਕੀ। ਭਰੀਆਂ ਵਿੱਚੋਂ ਡਿੱਗੇ ਸਿੱਟੇ, ਭਰੀਆਂ ਵਿੱਚੋਂ ਡਿੱਗੇ ਸਿੱਟੇ, ਜਿਹੜੇ ਚੁਗਦੇ ਫਿਰਦੇ ਲੋਕ, ਉਹਨਾਂ ਲੋਕਾਂ ਗਾਣਾ ਕੀ ਹੈ, ਉਹਨਾਂ ਲੋਕਾਂ ਛੱਟਣਾ ਕੀ। ਜੱਗ ਦੇ ਕਿਹੜੀ ਸੰਗੀ ਜਿਹਨੂੰ ਹੱਥ ਅਜ਼ਲ ਦਾ ਪੈਣਾ ਨਹੀਂ, ਫੇਰ ਕੀ ਡਰਨਾ ਜ਼ਾਲਮ ਕੋਲੋਂ, ਵਿੱਚ ਮੈਦਾਨੋਂ ਨੱਠਣਾ ਕੀ। ਸਾਡਾ ਰਿਜ਼ਕ ਵੀ ਨੱਠਾ ਫਿਰਦਾ ਰੁੱਖੋਂ ਟੁੱਟੇ ਪੱਤਿਆਂ ਵਾਂਗ, ਨੇਜ਼ੇ ਚੜੀਆਂ ਤਿੱਖੀਆਂ ਧੁੱਪਾਂ ਸਾਡੇ ਸਿਰ ਤੋਂ ਹਟਣਾ ਕੀ। ਝੁੱਗੀ ਸਿਰ 'ਤੇ ਭਾਰ ਵੀ ਉਹਦਾ, ਫਿਰੀਏ ਉਹਦੀ ਵਿੱਚ ਜ਼ਮੀਨ, ਅਸਾਂ ਕੀ ਆਨੇ ਟੱਡਣੇ ਬਾਬਾ ਉਹਦੇ ਅੱਗੇ ਡੱਟਣਾ ਕੀ, ਅਸਾਂ ਕੀ ਆਨੇ ਡੱਡਣੇ ਬਾਬਾ ਉਹਦੇ ਅੱਗੇ ਡੱਟਣਾ ਕੀ। ਅਗਲੀ ਗਜ਼ਲ ਹੈ, ਘਸਿਆਂ ਵਿੱਚ ਫਰੇਮਾਂ ਸਜੀਆਂ ਬਾਬਾ ਜੀ ਤਸਵੀਰਾਂ ਫੇਰ, ਘਸਿਆਂ ਵਿੱਚ ਫਰੇਮਾਂ ਸਜੀਆਂ ਬਾਬਾ ਜੀ ਤਸਵੀਰਾਂ ਫੇਰ, ਖਿੱਦੋ ਵਿੱਚ ਲੁਕਾ ਕੇ ਦਿੱਤੀਆਂ ਚਾਤਰ ਲੋਕਾਂ ਲੀਰਾਂ ਫੇਰ। ਅੰਦਰ ਹਿੰਮਤ ਵਾਲਾ ਦੀਵਾ ਹਾਲੇ ਵੀ ਇਹ ਬਲਦਾ ਵੇਖ, ਫੇਰ ਕੀ ਹੋਇਆ ਜ਼ਖਮੀ ਹੋ ਕੇ, ਡਿੱਗੀਆਂ ਨੇ ਤਕਦੀਰਾਂ ਫੇਰ। ਇਹਨਾਂ ਸਾਨੂੰ ਖੇਹ ਅਤੇ ਮਿੱਟੀ ਰੰਗਣਾ ਨਵਿਆਂ ਰੰਗਾਂ ਨਾਲ, ਉਹ ਵਾਦੇ ਉਹ ਆਗੂ ਉਹ ਨੇ ਤਕਦੀਰਾਂ ਫੇਰ। ਜਿੰਨੀਆਂ ਮਰਜ਼ੀ ਨੀਹਾਂ ਪੱਕੀਆਂ ਕਰਕੇ ਆਪਣਾ ਮਹਿਲ ਉਸਾਰ, ਇੱਕ ਦਿਹਾੜੇ ਨਵੀਆਂ ਇੱਥੇ ਹੋਣਗੀਆਂ ਤਹਿਮੀਰਾਂ ਫੇਰ। ਢੋਲ ਵਜਾ ਕੇ ਕਹਿ ਦੇਵਾਂਗਾ ਮਿੱਟੀ ਹੋ ਇਤਬਾਰ ਗਿਆ, ਭੁੱਲ ਭੁਲੇਖੇ ਵੀ ਜੇ ਆਈਆਂ ਮੇਰੇ ਘਰ ਤਕਦੀਰਾਂ ਫੇਰ। ਇਹਨਾਂ ਦੀ ਵੀ ਬਾਬਾ ਨਜ਼ਮੀ ਪੁੱਛਲ ਸਿੱਧੀ ਹੋਣੀ ਨਹੀਂ, ਫੇਰ ਪੁਰੋਹਿਤ ਮਰਨਗੇ ਭੁੱਖੇ, ਕੁੱਤੇ ਖਾਣਗੇ ਖੀਰਾਂ ਫੇਰ, ਫੇਰ ਪੁਰੋਹਿਤ ਮਰਨਗੇ ਭੁੱਖੇ, ਕੁੱਤੇ ਖਾਣਗੇ ਖੀਰਾਂ ਫੇਰ। ਅਗਲੀ ਗਜ਼ਲ, ਭੁੱਖ ਦੇ ਨਾਲ ਪਹਾੜਾਂ ਮੱਥਾ ਲਗਾਵਾਂਗਾ, ਭੁੱਖ ਦੇ ਨਾਲ ਪਹਾੜਾਂ ਮੱਥਾ ਲਾਵਾਂਗਾ। ਮੇਰੇ ਬੂਟੇ ਕਿਸ ਤਰ੍ਹਾਂ ਫਲ ਨਾ ਦੇਵਣਗੇ, ਬੂਟੇ ਬੂਟੇ ਆਪਣਾ ਮੁੜਕਾ ਪਾਵਾਂਗਾ।
ਤੇਰੇ ਮੂੰਹ 'ਤੇ ਝੂਠੇ ਝੂਠਾ ਕਹਿਣ ਲਈ ਅੱਜ ਦੇ ਵਾਂਗੂੰ ਕੱਲ੍ਹ ਵੀ ਸਾਵੇਂ ਆਵਾਂਗਾ ਪਾਣੀ ਭਾਵੇਂ ਰੇਤਾਂ ਦੇ ਲਿਸ਼ਕਾਰੇ ਨੇ ਪਾਣੀ ਭਾਵੇਂ ਰੇਤਾਂ ਦੇ ਲਿਸ਼ਕਾਰੇ ਨੇ ਦੂਰ ਕਰਨ ਲਈ ਚਿੰਤਾ ਵੇਖਣ ਜਾਵਾਂਗਾ ਸਾਡੇ ਲਈ ਨੇ ਆਖੇ ਦੁਨੀਆ ਆਖੇਗੀ ਜਿੱਥੇ ਜਿੱਥੇ ਬਾਬਾ ਸ਼ੇਰ ਸੁਣਾਵਾਂਗਾ ਜਿੱਥੇ ਜਿੱਥੇ ਬਾਬਾ ਸ਼ੇਰ ਸੁਣਾਵਾਂਗਾ। ਧੰਨਵਾਦ। ਅਗਲੀ ਗਜ਼ਲ ਹੈ ਮਾੜਾ ਕਦ ਤੱਕ ਮਾੜਾ ਰਹਿਣਾ ਭੁੱਬਲ ਦਾ ਚੰਗਿਆੜਾ ਰਹਿਣਾ ਮਾੜਾ ਕਦ ਤੱਕ ਮਾੜਾ ਰਹਿਣਾ ਭੁੱਬਲ ਦਾ ਚੰਗਿਆੜਾ ਰਹਿਣਾ ਕਮੀਆਂ ਅਤੇ ਸਰਦਾਰਾਂ ਵਾਲਾ ਜੱਗ 'ਤੇ ਚੀਕ ਚਿਹਾੜਾ ਰਹਿਣਾ ਉੱਚੀ ਵੇਖ ਹਵੇਲੀ ਵੱਲੇ ਝੁੱਗੀਆਂ ਸੀਨੇ ਸਾੜਾ ਰਹਿਣਾ ਮੂੰਹ ਬਘਿਆੜਾਂ ਲੱਗਾ ਲਹੂ ਖਾਲੀ ਹੁੰਦਾ ਵਾੜਾ ਰਹਿਣਾ ਜਦ ਤੱਕ ਅਸਲੇ ਦੇ ਕਾਰਖਾਨੇ ਪੈਂਦਾ ਰੋਜ਼ ਪੁਆੜਾ ਰਹਿਣਾ ਪੈਂਦਾ ਰੋਜ਼ ਪੁਆੜਾ ਰਹਿਣਾ। ਧੰਨਵਾਦ। ਅਗਲੀ ਗਜ਼ਲ ਹੈ ਵਾਰਸ ਬੁੱਲੇ ਵਰਗੀ ਮੈਨੂੰ ਸ਼ਾਇਰੀ ਦੇ ਥੋੜ੍ਹੀ ਜਿਹੀ ਮੇਰੇ ਸਹਿਕ ਦੇ ਅੱਖਰਾਂ ਨੂੰ ਵੀ ਜ਼ਿੰਦਗੀ ਦੇ ਥੋੜ੍ਹੀ ਜਿਹੀ ਹੀਣੇ ਸਮਝ ਕੇ ਜਿਹੜੇ ਅੱਖਰ ਮੀਆਂ ਮੁਹੰਮਦ ਵਰਤੇ ਨਹੀਂ ਇਕੱਠੇ ਕਰਨ ਲਈ ਮੋਤੀ ਮੈਨੂੰ ਛੁੱਟੀ ਦੇ ਥੋੜ੍ਹੀ ਜਿਹੀ ਨਾਨਕ ਵਰਗਾ ਹੇਜਲਾ ਪੁੱਤਰ ਮਾਂ ਬੋਲੀ ਦਾ ਕੋਈ ਵੀ ਨਹੀਂ ਉਹਦੀ ਵਿੱਚੋਂ ਉਹਦੀ ਵਿੱਚ ਦਵਾਤੋਂ ਗੂੜੀ ਸ਼ਾਹੀ ਦੇ ਥੋੜ੍ਹੀ ਜਿਹੀ ਜਦ ਤੱਕ ਸਾਹ ਨੇ ਬਾਕੀ ਕਹਿੰਦਾ ਐਨ ਲੈਖ ਫਿਰਾਂ ਸ਼ਾਹ ਹੁਸੈਨ ਦੀ ਮਸਤੀ ਵਿੱਚੋਂ ਮਸਤੀ ਦੇ ਥੋੜ੍ਹੀ ਜਿਹੀ ਮਿੱਠੇ ਦੇ ਪੱਜ ਦੁਨੀਆ ਆਖੇ ਕੌੜ ਵੀ ਖਾਧੀ ਜਾਂਦੀ ਏ ਡਿੱਗੀ ਢੱਠੀ ਬਾਹੂ ਵਾਲੀ ਮਿਸ਼ਰੀ ਦੇ ਥੋੜ੍ਹੀ ਜਿਹੀ ਮੇਰੇ ਵਰਗਾ ਘੋਗੜਕਾਂ ਵੀ ਖੋਰੇ ਸੁਰ ਵਿੱਚ ਬੋਲ ਪਵੇ ਮੇਰੇ ਵਰਗਾ ਘੋਗੜਕਾਂ ਵੀ ਖੋਰੇ ਸੁਰ ਵਿੱਚ ਬੋਲ ਪਵੇ ਪੀਰ ਫਰੀਦਾ ਆਪਣੀ ਸੁੱਚੀ ਗੜਵੀ ਦੇ ਥੋੜ੍ਹੀ ਜਿਹੀ ਖੈਰ ਖਿਆਲਾਂ ਵਾਲਾ ਮੈਨੂੰ ਖਵਾਜਾ ਫਰੀਦ ਤੋਂ ਮੰਗਣ ਦੇ ਸ਼ਿਵ ਕੁਮਾਰਾ ਆ ਕੇ ਮੇਰੀ ਗਵਾਹੀ ਦੇ ਥੋੜ੍ਹੀ ਜਿਹੀ ਸ਼ਿਵ ਕੁਮਾਰਾ ਆ ਕੇ ਮੇਰੀ ਗਵਾਹੀ ਦੇ ਥੋੜ੍ਹੀ ਜਿਹੀ। ਅਗਲੀ ਗਜ਼ਲ ਹੈ ਵਾਰਸ ਬੁੱਲੇ ਵਰਗੇ ਬੈਠੇ ਹੰਸ ਵਿਸਾਰ ਪੰਜਾਬੀ ਨੇ ਕਿਸਰਾਂ ਅੱਖਾਂ ਮਾਂ ਬੋਲੀ ਦੇ ਬਰਖੁਰਦਾਰ ਪੰਜਾਬੀ ਨੇ ਬਾਲਾਂ ਦੇ ਮੂੰਹ ਜਿਹੜੇ ਅੱਖਰ ਚੋਗੇ ਵਾਂਗੂ ਦੇਣੇ ਸਨ ਉਹਨਾਂ ਬਦਲੇ ਫੜ ਫੜ ਉੱਬੜ ਤੁੰਨ ਦੇ ਯਾਰ ਪੰਜਾਬੀ ਨੇ ਅਚਨਚੇਤੀ ਵੀ ਨਾ ਲਾਵੀਂ ਮੇਰੇ ਮੱਥੇ ਉਹਨਾਂ ਨੂੰ ਜਿਹੜੇ ਵੀ ਇਸ ਧਰਤੀ ਉੱਤੇ ਬਦਬੂਦਾਰ ਪੰਜਾਬੀ ਨੇ ਉੱਧਰ ਉੱਧਰ ਕਰਾਂ ਸਲਾਮਾਂ ਦਿਲ ਦੀ ਦੁਨੀਆ ਕਹਿੰਦੀ ਏ ਜਿੱਧਰ ਜਿੱਧਰ ਜਾਂਦੇ ਮੇਰੇ ਬਾ ਕਿਰਦਾਰ ਪੰਜਾਬੀ ਨੇ ਕੰਡ ਕਦੇ ਨਾ ਲੱਗੇ ਰੱਬਾ ਵਿੱਚ ਮੈਦਾਨੇ ਉਹਨਾਂ ਦੇ ਜਿਹੜੇ ਆਪਣੀ ਮਾਂ ਬੋਲੀ ਦੇ ਖਿਦਮਤਗਾਰ ਪੰਜਾਬੀ ਨੇ ਖਵਾਜਾ ਫਰੀਦ ਮੁਹੰਮਦ ਵਾਰਸ ਨਾਨਕ ਬੁੱਲਾ ਬਾਹੂ ਲਾਲ ਇਹ ਪੰਜਾਬੀ ਸੁੱਚੇ ਉੱਚੇ ਇਹ ਸਰਦਾਰ ਪੰਜਾਬੀ ਨੇ ਆਪਣੀ ਬੋਲੀ ਬੋਲਣ ਵੇਲੇ ਜਿਨ੍ਹਾਂ ਦਾ ਸਾਹ ਘੁੱਟਦਾ ਏ ਬਾਬਾ ਨਜ਼ਮੀ ਦੇ ਫਤਵਾ ਉਹ ਗੱਦਾਰ ਪੰਜਾਬੀ ਨੇ ਬਾਬਾ ਨਜ਼ਮੀ ਦੇ ਫਤਵਾ ਉਹ ਗੱਦਾਰ ਪੰਜਾਬੀ ਨੇ। ਅਗਲੀ ਗਜ਼ਲ ਹੈ ਸਾਡੇ ਲਈ ਤਾਂ ਲਾਲ ਇਸ਼ਾਰੇ ਰਹਿ ਗਏ ਨੇ ਸਾਡੇ ਲਈ ਤਾਂ ਲਾਲ ਇਸ਼ਾਰੇ ਰਹਿ ਗਏ ਨੇ ਚੁੱਕਣ ਦੇ ਲਈ ਪੱਥਰ ਭਾਰੇ ਰਹਿ ਗਏ ਨੇ ਇੰਜ ਖਲੋਤੇ ਵਿੱਦਿਆ ਕਰਕੇ ਡੋਲੀ ਨੂੰ ਵਿੱਚ ਮੈਦਾਨੇ ਜਿਸ ਤਰ੍ਹਾਂ ਹਾਰੇ ਰਹਿ ਗਏ ਨੇ ਜਿਨ੍ਹਾਂ ਮੁੜਕਾ ਦਿੱਤਾ ਬੂਟੇ ਬੂਟੇ ਨੂੰ ਪੱਕਾ ਫਲ 'ਤੇ ਤੱਕਦੇ ਸਾਰੇ ਰਹਿ ਗਏ ਨੇ ਉਹਦੇ ਕੋਲ ਵੀ ਸਾਡਾ ਦਿਲ ਪਰਚਾਵਣ ਲਈ ਜੰਨਤ ਵਰਗੇ ਫਿੱਕੇ ਲਾਰੇ ਰਹਿ ਗਏ ਨੇ ਸਦੀਆਂ ਵਾਂਗੂ ਅੱਜ ਵੀ ਖਾਲੀ ਕਮੀਆਂ ਦੇ ਸੱਧਰਾਂ ਵਾਲੇ ਮਹਿਲ ਉਹ ਸਾਰੇ ਰਹਿ ਗਏ ਨੇ ਸੇਕ ਪਿਆ ਏ ਵੱਧਦਾ ਬਾਬਾ ਭੁੱਬਲ ਦਾ ਹਾਲੇ ਉਹਦੇ ਵਿੱਚ ਅੰਗਾਰੇ ਰਹਿ ਗਏ ਨੇ ਨਫ਼ਰਤ ਵਾਲੀ ਭਰੀ ਹਵਾ ਏ ਪਾੜ ਦਿਓ
ਨਫ਼ਰਤ ਵਾਲੀ ਭਰੀ ਹਵਾ ਏ ਪਾੜ ਦਿਓ, ਜਿਹੜੇ ਬਾਲਾਂ ਹੱਥ ਗੁਬਾਰੇ ਰਹਿ ਗਏ ਨੇ, ਜਿਹੜੇ ਬਾਲਾਂ ਹੱਥ ਗੁਬਾਰੇ ਰਹਿ ਗਏ ਨੇ। ਧੰਨਵਾਦ। ਕਵਿਤਾਵਾਂ ਦੇ ਵਿੱਚ ਪਹਿਲੀ ਕਵਿਤਾ ਹੋਕਾ। ਉੱਠ ਕਬਰ ਚੋਂ ਵਾਰਸ ਬੁੱਲਿਆ, ਮੀਆਂ ਮੁਹੰਮਦ ਬਖਸ਼ਾ ਜਾਗ, ਅੱਪੜ ਬਾਹੂ ਬੌੜ ਹੁਸੈਨਾ, ਲਹਿਜਿਆਂ ਦੇ ਫੜ ਹੱਥੀ ਟੋਕੇ, ਥਾਂ ਥਾਈ ਉੱਠ ਖਲੋਤੇ, ਵੱਡਿਓ ਖੇਡ ਵਿਗਾੜਨ ਲੱਗੇ, ਮੇਲਾ ਫੇਰ ਉਜਾੜਨ ਲੱਗੇ। ਸਦੀਆਂ ਦਾ ਪੰਜਾਬ ਤੁਹਾਡਾ, ਫਿਰ ਇੱਕ ਵਾਰੀ ਵੰਡਣਾ ਚਾਹੁੰਦੇ, ਰੱਖ ਬੰਦੂਕਾਂ ਤੁਹਾਡੇ ਮੋਢੇ, ਆਪਣਾ ਕੱਦ ਵਧਾਉਣਾ ਚਾਹੁੰਦੇ। ਕੱਢ ਤੁਹਾਨੂੰ ਵਿੱਚ ਸਮੁੰਦਰੋਂ, ਛੱਪੜੀ ਝੱਲੇ ਪਾਉਣਾ ਚਾਹੁੰਦੇ, ਆਪਣਾ ਨਾਂ ਚਮਕਾਉਣਾ ਚਾਹੁੰਦੇ। ਇਹ ਮੈਂ ਕਿੰਜ ਨਜ਼ਾਰਾ ਵੇਖਾਂ, ਚੰਨ ਦੇ ਬਦਲੇ ਤਾਰਾ ਵੇਖਾਂ, ਸਾਡਾ ਵਿਰਸਾ ਮੁੱਖ ਤੁਸੀਂ, ਸਾਡੇ ਸਿਰ ਦੇ ਰੁੱਖ ਤੁਸੀਂ, ਨਵੇਂ ਮਦਾਰੀ ਆਏ ਨੇ ਤੱਕੋ, ਜੀਕਣ ਡੱਕੇ ਜਾਂਦੇ ਡੱਕੋ, ਅਜੇ ਤੇ ਪਿਛਲੀ ਵੰਡ ਨਹੀਂ ਭੁੱਲੀ, ਬੂਥੇ ਵੱਜੀ ਚੰਡ ਨਹੀਂ ਭੁੱਲੀ, ਅਜੇ ਤੇ ਪਿਛਲੀ ਵੰਡ ਨਹੀਂ ਭੁੱਲੀ, ਬੂਥੇ ਵੱਜੀ ਚੰਡ ਨਹੀਂ ਭੁੱਲੀ। ਧੰਨਵਾਦ। ਅਗਲੀ ਕਵਿਤਾ ਹੈ ਲੰਬੜਦਾਰ। ਅੱਖਾਂ ਤੋਂ ਮਜ਼ਦੂਰੀ ਵਾਲਾ ਜਾਲਾ ਲਾ ਕੇ, ਆਪਣੇ ਅੰਦਰ ਝਾਤੀ ਪਾ ਕੇ, ਲੰਬੜਦਾਰਾ ਸੋਚ ਤੇ ਸਹੀ, ਦਿਲ ਦੀ ਤਖਤੀ ਪੋਚ ਤੇ ਸਹੀ। ਅੱਖਾਂ ਤੋਂ ਮਜ਼ਦੂਰੀ ਵਾਲਾ ਜਾਲਾ ਲਾ ਕੇ, ਆਪਣੇ ਅੰਦਰ ਝਾਤੀ ਪਾ ਕੇ, ਲੰਬੜਦਾਰਾ ਸੋਚ ਤੇ ਸਹੀ, ਦਿਲ ਦੀ ਤਖਤੀ ਪੋਚ ਤੇ ਸਹੀ। ਤੈਥੋਂ ਕਿਹੜੀ ਗਲਤੀ ਹੋਈ, ਕਿਹੜੀ ਗੱਲੋਂ ਕਿਹਨੇ ਤੈਨੂੰ ਸੂਲ ਛਬੋਈ, ਕੱਲ ਤੱਕ ਹੱਥ ਸਲਾਮਾਂ ਵਾਲੇ ਅੱਜ ਕਿਉਂ ਪੱਗ ਨੂੰ ਪੈਂਦੇ ਪਏ ਨੇ, ਕਿਹੜਾ ਯੁੱਗ ਦਾ ਬਦਲਾ ਤੈਥੋਂ ਲੈਂਦੇ ਪਏ ਨੇ, ਕਾਮੇ ਕਿਉਂ ਨੇ ਵਿਗੜੇ ਤਿਗੜੇ, ਕਿਉਂ ਕਬੂਤਰ ਬਣ ਗਏ ਸ਼ਿਕਰੇ, ਲੰਬੜਦਾਰਾ ਸੋਚ ਤੇ ਸਹੀ, ਦਿਲ ਦੀ ਤਖਤੀ ਪੋਚ ਤੇ ਸਹੀ। ਮੋੜਾਨੇ ਟੱਡਣ ਲੱਗੇ, ਮੂੰਹ ਤੇ ਗਾਲਾਂ ਕੱਢਣ ਲੱਗੇ, ਚੌਧਰ ਤੇਰੀ ਮੁੱਕਣ ਲੱਗੀ, ਵਗਦੀ ਗੰਗਾ ਸੁੱਕਣ ਲੱਗੀ, ਮਹਿਲ ਮੁਰਾਰੇ ਡਿੱਗਣ ਲੱਗੇ, ਖੌਰੇ ਹੋਰ ਕੀ ਹੋਣਾ ਅੱਗੇ, ਲੰਬੜਦਾਰਾ ਸੋਚ ਤੇ ਸਹੀ, ਦਿਲ ਦੀ ਤਖਤੀ ਪੋਚ ਤੇ ਸਹੀ। ਕੀਤਾ ਤੇ ਨਹੀਂ ਅੱਗੇ ਆਇਆ, ਬੀਜਿਆ ਤੇ ਨਹੀਂ ਝੋਲੀ ਪਾਇਆ, ਜਿੱਧਰ ਵੇਖਾਂ ਤੇਰਾ ਪੰਗਾ, ਵੇਲੇ ਤੈਨੂੰ ਕੀਤਾ ਨੰਗਾ, ਅਜੇ ਵੀ ਤੇਰਾ ਰੰਗ ਦੋ ਰੰਗਾ, ਇੱਕੋ ਹਾਲੇ ਲੱਗਾ ਡੰਗਾ, ਉਤਲੇ ਹਾਲੇ ਰੱਸੀ ਖਿੱਚੀ, ਨੱਪ ਲਵੇ ਨਾ ਕਿਧਰੇ ਗਿੱਚੀ, ਲੰਬੜਦਾਰਾ ਸੋਚ ਤੇ ਸਹੀ, ਦਿਲ ਦੀ ਤਖਤੀ ਪੋਚ ਤੇ ਸਹੀ। ਛੱਡਦੇ ਹਰ ਥਾਂ ਜ਼ੋਰ ਵਿਖਾਣਾ, ਕਰਨਾ ਹੋਰ ਤੇ ਹੋਰ ਵਿਖਾਣਾ, ਅੱਤ ਖੁਦਾ ਦਾ ਵੈਰ ਓਏ ਲੰਬੜਾ, ਉੱਖੜ ਗਏ ਨੇ ਪੈਰ ਓਏ ਲੰਬੜਾ, ਫੇਰ ਨਹੀਂ ਲੱਭਣੀ ਖੈਰ ਓਏ ਲੰਬੜਾ, ਮੁੜ ਜਾ ਲੈ ਕੇ ਲਸ਼ਕਰ ਆਪਣਾ, ਪੂਰਾ ਨਹੀਂ ਉਹ ਹੋਣਾ ਸੁਪਨਾ, ਮੇਰੇ ਅੱਖਰ ਪੜ ਲੈ ਲੰਬੜਾ, ਦਿਲ ਦੇ ਉੱਤੇ ਜੜ ਲੈ ਲੰਬੜਾ, ਲੜਦੇ ਲੜਦੇ ਮਰ ਨਾ ਜਾਈਏ, ਕਬਰਾਂ ਦੇ ਢਿੱਡ ਭਰ ਨਾ ਜਾਈਏ, ਲੰਬੜਦਾਰਾ ਸੋਚ ਤੇ ਸਹੀ, ਦਿਲ ਦੀ ਤਖਤੀ ਪੋਚ ਤੇ ਸਹੀ। ਲੰਬੜਦਾਰਾ ਸੋਚ ਤੇ ਸਹੀ, ਦਿਲ ਦੀ ਤਖਤੀ ਪੋਚ ਤੇ ਸਹੀ। ਅਗਲੀ ਕਵਿਤਾ ਹੈ ਵਾਰ। ਮੈਨੂੰ ਗੁੜਤੀ ਦੁੱਲੇ ਸ਼ੇਰ ਦੀ, ਕਿੰਜ ਨੀਵੀਂ ਧੌਣ ਕਰਾਂ, ਮੈਂ ਕੁੱਛੜ ਖੇਡਾਂ ਖਰਲ ਦੇ, ਕਿੰਜ ਸੀਨੇ ਸੀਤ ਭਰਾਂ, ਮੈਂ ਬਾਲਕਾ ਚੰਨ ਵਰਿਆਮ ਦਾ, ਸਿਰ ਜਬਰੂ ਵਾਲੀ ਪੱਗ, ਮੇਰੇ ਵਿੱਚ ਮਲੰਗੀ ਬੋਲਦਾ, ਮੇਰੇ ਸੀਨੇ ਅਣਖੀ ਅੱਗ, ਮੈਂ ਚੰਡਿਆ ਨਿਜ਼ਾਮ ਲੁਹਾਰ ਦਾ, ਮੇਰੀ ਕਿਸਰਾਂ ਧਾਰ ਮੁੜੇ, ਮੈਂ ਕਿੰਜ ਨਾ ਚੀਕਾਂ ਜ਼ਾਲਮੋ, ਮੇਰੇ ਪੱਕੇ ਰੰਗ ਖੁਰੇ, ਮੈਂ ਪੜ੍ਹਿਆ ਭਗਤ ਸਕੂਲ ਦਾ, ਮੇਰੇ ਸ਼ੀਸ਼ੇ ਵਾਂਗ ਅਸੂਲ, ਮੈਂ ਆਪਣੀ ਬੋਲੀ ਬੋਲਣੀ, ਮੇਰੇ ਆਪਣੇ ਹਰਫ ਰਸੂਲ, ਜਿਹਨੇ ਜੰਮਿਆ ਊਧਮ ਸਿੰਘ ਨੂੰ, ਬੜੇ ਬਖਤਾਂ ਵਾਲੀ ਮਾਂ, ਉਹਨੇ ਗੱਲ ਪੁਗਾ ਕੇ ਆਪਣੀ, ਮੇਰਾ ਉੱਚਾ ਕੀਤਾ ਨਾਂ, ਮੈਨੂੰ ਜੱਗਾ ਚੇਤੇ ਆਉਂਦਾ, ਮੇਰੇ ਸੀਨੇ ਪੈਂਦੇ ਚੀਰ, ਕਦੇ ਹੋਣ ਹਰੇ ਨਾ ਜੱਗ ਤੇ, ਜਿਨ੍ਹਾਂ ਮੇਰੇ ਮਾਰੇ ਵੀਰ, ਮੈਨੂੰ ਚਾੜਿਆ ਰੰਗ ਮਜੀਠ ਦਾ, ਨਹੀਂ ਖੁਰਨਾ ਸਦੀਆਂ ਤੀਕ, ਮੈਂ ਕੱਲ ਵੀ ਲੋਕੋ ਠੀਕ ਸੀ, ਮੈਂ ਅੱਜ ਵੀ ਲੋਕੋ ਠੀਕ, ਮੇਰੇ ਸਿਰ 'ਤੇ ਸੂਰਜ ਹਾੜ ਦਾ, ਭਾਵੇਂ
ਪੋਹ ਦੀ ਹੋਵੇ ਰਾਤ, ਮੈਂ ਆਪਣਾ ਰੰਗ ਨਹੀਂ ਛੱਡਦਾ, ਮੇਰੀ ਜੱਗ ਤੋਂ ਵੱਖਰੀ ਬਾਤ। ਜਿਹੜੇ ਲੋਕਾਂ ਵਿੱਚ ਉਸਾਰਦੇ ਪਏ ਨਫ਼ਰਤ ਵਾਲੀ ਕੰਧ, ਭਾਵੇਂ ਹਾਫਜ਼ ਹੋਣ ਕੁਰਾਨ ਦੇ, ਮੈਨੂੰ ਨਹੀਂ ਉਹ ਯਾਰ ਪਸੰਦ। ਓਏ ਬੁਰਜ ਉਸਾਰੀਏ ਬਾਬਿਆ, ਜਿੱਥੇ ਦੱਬੇ ਆਪਣੇ ਸ਼ੇਰ, ਇਹ ਕਰਜ਼ ਕਦੋਂ ਜਦੋਂ ਹੈ ਲੱਥਣਾ, ਜਿੰਦ ਸੁਰਖਰੂ ਹੋਣੀ ਫੇਰ। ਉਹਨੂੰ ਦੁਨੀਆ ਕੰਮੀ ਆਖਦੀ, ਜਿਹੜਾ ਹੱਥ ਦੀ ਕਰਦਾ ਕਾਰ, ਜਿਹੜਾ ਵਿਹਲੜ ਬਹਿ ਕੇ ਘੂਰਦਾ, ਉਹਦਾ ਨਾਂ ਰੱਖਿਆ ਸਰਦਾਰ। ਜਿਹੜਾ ਵਿਹਲੜ ਬਹਿ ਕੇ ਘੂਰਦਾ, ਉਹਦਾ ਨਾਂ ਰੱਖਿਆ ਸਰਦਾਰ। ਧੰਨਵਾਦ। ਅਗਲੀ ਕਵਿਤਾ ਹੈ ਜਸ਼ਨੇ ਪਾਕਿਸਤਾਨ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਝੰਡਾ ਇਹਦਾ ਚੁੱਕ ਕੇ ਰੱਖ, ਆਪਣੀ ਨੀਵੀਂ ਪਾ ਕੇ ਰੱਖ, ਸਾਡੇ ਇਕੱਠੇ ਕਰਕੇ ਕੱਖ, ਆਪਣਾ ਠੰਡਾ ਚੁੱਲ੍ਹਾ ਤਾ, ਸਾਡੇ ਗੁਣ ਵੀ ਗਾਉਂਦਾ ਜਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਵਿੱਚ ਅਮਰੀਕਾ ਸਾਡਾ ਨਾਂ, ਸਾਡੇ ਸਿਰ 'ਤੇ ਉਹਦੀ ਛਾਂ, ਕੱਟਾ ਕੋਈਏ ਭਾਵੇਂ ਗਾਂ, ਐ ਲੈ ਝੰਡੀ ਨੱਠਾ ਜਾ, ਆਪਣੇ ਬਾਲਾਂ ਨੂੰ ਪਰਚਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਸਾਡੇ ਹੱਥਾਂ ਵੱਲੇ ਵੇਖ, ਸਾਡੇ ਪੱਲੇ ਤੇਰੇ ਲੇਖ, ਸ਼ਾਮ ਸਵੇਰੇ ਸਾਨੂੰ ਵੇਖ, ਜਿੰਨਾ ਦਈਏ ਓਨਾ ਖਾ, ਇਸ ਧਰਤੀ ਦੇ ਅਸੀਂ ਖੁਦਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਪੂਰਾ ਪਾਕਿਸਤਾਨ ਅਸੀਂ, ਤਾਈਓ ਤੇ ਪ੍ਰਧਾਨ ਅਸੀਂ, ਧਰਤੀ ਵੀ ਅਸਮਾਨ ਅਸੀਂ, ਸਾਡੇ ਪੈਰਾਂ ਥੱਲੇ ਲਾ, ਸਾਡੇ ਬਹਿ ਕੇ ਪੈਰ ਦਬਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਢਿੱਡੋਂ ਭਾਵੇਂ ਭੁੱਖਾ ਰਹੋ, ਜੀਵੇ ਜੀਵੇ ਧਰਤੀ ਕਹੋ, ਧੁੱਪੇ ਭਾਵੇਂ ਛਾਵੇਂ ਬਹੋ, ਸਦਰਾਂ ਉੱਤੇ ਮਿੱਟੀ ਪਾ, ਸਾਡੇ ਅੱਗੇ ਧੌਣ ਝੁਕਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਤੈਨੂੰ ਧਰਤੀ ਸੋਹਣੀ ਲੱਗੇ, ਸ਼ਾਵਾ ਸ਼ਾਵਾ ਅੰਨੇ ਢੱਗੇ, ਤਾਈਓ ਤੈਨੂੰ ਕਰਕੇ ਅੱਗੇ ਡਾਂਗਾਂ ਸੋਟੇ ਗੋਲੀ ਖਾ, ਵਿੱਚ ਸ਼ਰੀਕਾਂ ਨਾ ਚਮਕਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਵਿੱਚ ਹਵਾਵਾਂ ਫਿਰਦੀ ਵਾਜ, ਆਵਣ ਵਾਲਾ ਸਾਡਾ ਰਾਜ, ਅਵਲ ਆਖਰ ਇਹਦੀ ਲਾਜ, ਮੰਜ਼ਿਲ ਵੱਲੇ ਪੈਰ ਵਧਾ, ਹਨੇਰੇ ਕੋਲੋਂ ਨਾ ਘਬਰਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਕੱਸ ਲੰਗੋਟਾ ਫੜ ਕੇ ਡੌਂਗ, ਦਿੰਦੇ ਕਿਉਂ ਨਹੀਂ ਉੱਚੀ ਬੌਂਗ, ਹੁਣੇ ਜੀਣਾ ਬੁਜ਼ਦਿਲ ਵਾਂਗ, ਤੂੰ ਵੀ ਆਪਣਾ ਜ਼ੋਰ ਵਿਖਾ, ਨਿਕਿਆ ਆਪਣਾ ਕੱਦ ਵਧਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਅਮਰੀਕਾ ਦੇ ਯਾਰਾਂ ਕੋਲ, ਧਰਤੀ ਦੇ ਜ਼ਰਵਾਰਾਂ ਕੋਲ, ਜ਼ਾਲਮ ਤੇ ਮੱਕਾਰਾਂ ਕੋਲ, ਝੂਠੇ ਤੇ ਬਦਕਾਰਾਂ ਕੋਲ, ਤੇਰਾ ਪਾਕਿਸਤਾਨ ਗਿਆ, ਆਪਣਾ ਪਾਕਿਸਤਾਨ ਬਚਾ। ਉੱਠ ਗਰੀਬਾ ਭੰਗੜਾ ਪਾ, ਭੁੱਖਾ ਆਪਣਾ ਢਿੱਡ ਵਜਾ, ਜਸ਼ਨੇ ਪਾਕਿਸਤਾਨ ਮਨਾ। ਧੰਨਵਾਦ। ਅਗਲੀ ਕਵਿਤਾ ਹੈ ਨਾਤ ਪ੍ਰਾਰਥਨਾ। ਮੈਨੂੰ ਵੀ ਇੱਕ ਵਾਰ ਕਰਾ ਦੇ ਤੂੰ ਦੀਦਾਰ ਮਦੀਨੇ ਦਾ, ਮੇਰੇ ਆਇਆ ਹੋ ਨਹੀਂ ਜਾਂਦਾ ਤੰਗ ਬਾਜ਼ਾਰ ਮਦੀਨੇ ਦਾ। ਤੇਰੀ ਜ਼ਾਤ ਨਾ ਹੁੰਦੀ ਇੱਥੇ, ਮੂੰਹ ਨਾ ਕਰਦਾ ਇੱਧਰ ਮੈਂ, ਤੇਰੀ ਜ਼ਾਤ ਬਣਾ ਦਿੱਤਾ ਏ ਖਿਦਮਤਗਾਰ ਮਦੀਨੇ ਦਾ। ਸ਼ੱਕਰ ਨਾਲੋਂ ਮਿੱਠੀ ਲੱਗੇ ਮਿੱਟੀ ਤੇਰੀ ਧਰਤੀ ਦੀ, ਸੂਲਾਂ ਵਾਂਗੂ ਚੁਭਿਆ ਮੈਨੂੰ ਚੌਕੀਦਾਰ ਮਦੀਨੇ ਦਾ। ਸਭੇ ਸੋਚਾਂ ਸਭੇ ਸਦਰਾਂ ਵੇਖ ਕੇ ਮਿੱਟੀ ਹੋਈਆਂ ਨੇ, ਇੱਥੇ ਵੀ ਸਰਦਾਰਾਂ ਹੱਥੇ ਕਾਰੋਬਾਰ ਮਦੀਨੇ ਦਾ। ਇਸ ਧਰਤੀ ਦੇ ਹਰ ਬੰਦੇ ਨੂੰ ਲੋੜਾਂ ਦੀ ਬਿਮਾਰੀ ਏ, ਖੌਰੇ ਕਿਸਰਾ ਰਾਜ਼ੀ ਕਰਦਾ ਇੱਕ ਅਨਾਰ ਮਦੀਨੇ ਦਾ। ਲੱਖ ਜਾਵਣ ਦੇ ਬੂਟੇ ਇੱਥੇ, ਲੱਗ ਜਾਵਣ ਦੇ ਬੂਟੇ ਇੱਥੇ ਰੰਗ ਬਿਰੰਗੇ ਫੁੱਲਾਂ ਦੇ, ਹੋਰ ਵੀ ਸੋਹਣਾ ਬਣ ਜਾਏਗਾ ਫਿਰ ਗੁਲਜ਼ਾਰ ਮਦੀਨੇ ਦਾ। ਹੁਣ ਤੱਕ ਸਾਰੀ ਦੁਨੀਆ ਬਾਬਾ ਮੇਰੀ ਜੂਹ ਵਿੱਚ ਆ ਜਾਂਦੀ, ਮੁਸਲਾ ਜੇ ਨਾ ਇਕੱਲਾ ਬਣਦਾ ਦਾਵੇਦਾਰ
ਮਦੀਨੇ ਦਾ ਫਜਰ ਤੋਂ ਲੈ ਕੇ ਸ਼ਾਮਾਂ ਤੀਕਰ ਟੁੱਕਰ ਪੂਰਾ ਹੁੰਦਾ ਨਹੀਂ। ਬਾਬਾ ਨਜ਼ਮੀ ਕਿੰਜ ਖਰੀਦਾਂ ਜਾ ਕੇ ਹਾਰ ਮਦੀਨੇ ਦਾ, ਬਾਬਾ ਨਜ਼ਮੀ ਕਿੰਜ ਖਰੀਦਾਂ ਜਾ ਕੇ ਹਾਰ ਮਦੀਨੇ ਦਾ। ਅਗਲੀ ਕਵਿਤਾ ਹੈ ਲਿਖਦਾ ਕਿਉਂ ਨਹੀਂ ਸੱਚੇ ਅੱਖਰ, ਖੌਰੇ ਕੌਣ ਏ ਜਿਹੜਾ ਮੈਨੂੰ ਅਕਸਰ ਟੁੰਬਦਾ ਰਹਿੰਦਾ ਏ, ਸ਼ਾਮ ਸਵੇਰੇ ਕਹਿੰਦਾ ਏ ਤੈਨੂੰ ਲਿਖਣਾ ਆਉਂਦਾ ਏ, ਤੈਨੂੰ ਲਿਖਣਾ ਚਾਹੀਦਾ ਏ, ਲਿਖਦਾ ਕਿਉਂ ਨਹੀਂ ਸੱਚੇ ਅੱਖਰ, ਲੋਕਾਂ ਤੀ ਕਪੜਾਉਂਦਾ ਕਿਉਂ ਨਹੀਂ ਸੱਚਿਆਂ, ਸੱਚ ਸੁਣਾਉਂਦਾ ਕਿਉਂ ਨਹੀਂ, ਪਾਇਆ ਢੋਲ ਵਜਾਉਂਦਾ ਕਿਉਂ ਨਹੀਂ, ਆਪਣਾ ਫਰਜ਼ ਨਿਭਾਉਂਦਾ ਕਿਉਂ ਨਹੀਂ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਚਿੱਠੀ ਚੜ੍ਹਦੇ ਲਹਿੰਦੇ ਲਿਖਦੇ ਵਿੱਚ ਹਨੇਰਾ ਰਹਿੰਦੇ ਲਿਖਦੇ, ਲੋਕੀ ਜੋ ਨੇ ਕਹਿੰਦੇ ਲਿਖਦੇ, ਜਿਹੜੇ ਦੁੱਖ ਨੇ ਸਹਿੰਦੇ ਲਿਖਦੇ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਜ਼ਾਲਿਮ ਕੋਲੋਂ ਡਰਦਾ ਰਹੇਗਾ, ਅੱਲਾ ਦੀ ਸਹੁੰ ਮਰਦਾ ਰਹੇਗਾ, ਛਿੱਤਰ ਸਿੱਧੇ ਕਰਦਾ ਰਹੇਗਾ, ਪਾਣੀ ਬਾਬਾ ਭਰਦਾ ਰਹੇਗਾ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਰੱਖ ਅੰਦਰ ਆਉਣ ਵੜੇ ਨੇ, ਸਾਡੇ ਸਿਰ 'ਤੇ ਆਉਣ ਚੜੇ ਨੇ, ਫਿਰ ਜਮਹੂਰੀ ਫੁੱਲ ਸੜੇ ਨੇ, ਲੋਕਾਂ ਆਪਣੇ ਕੰਨ ਫੜੇ ਨੇ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਹਾਲੇ ਹਨੇਰੇ ਮੁੱਕੇ ਨਹੀਂ ਹੋ, ਚੋਰ ਲੁਟੇਰੇ ਮੁੱਕੇ ਨਹੀਂ ਹੋ, ਕੈਦੋਂ ਖੇੜੇ ਮੁੱਕੇ ਨਹੀਂ ਹੋ, ਪੁੱਠੇ ਗੇੜੇ ਮੁੱਕੇ ਨਹੀਂ ਹੋ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਸੱਪਾਂ ਦੀ ਜੂਹ ਬਣ ਗਈ ਧਰਤੀ, ਦੁੱਖਾਂ ਦਾ ਖੂਹ ਬਣ ਗਈ ਧਰਤੀ, ਡੈਣਾਂ ਦੀ ਰੂਹ ਬਣ ਗਈ ਧਰਤੀ, ਜੱਗ ਦੀ ਥੂ ਥੂ ਬਣ ਗਈ ਧਰਤੀ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਜਿਹੜੇ ਘਰ ਨੂੰ ਛੱਡ ਗਏ ਨੇ, ਕੰਢੇ ਸੂਲਾਂ ਗੱਡ ਗਏ ਨੇ, ਨੰਗੇ ਕਰਕੇ ਹੱਡ ਗਏ ਨੇ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਪਰਖੇ ਨਾ ਅਜ਼ਮਾਵੀਂ ਬਾਬਾ, ਮੁੜਨਾ ਛੱਲ 'ਚ ਆਵੀਂ ਬਾਬਾ, ਮੁੜਨਾ ਛਲ 'ਚ ਆਵੀਂ ਬਾਬਾ, ਯਾਰੀ ਵਾਲਾ ਉਹਨਾਂ ਵੱਲੇ, ਹੁਣ ਨਾ ਹੱਥ ਵਧਾਵੀਂ ਬਾਬਾ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਲੱਖਾਂ ਹੀਰਾਂ ਦਾਜਾਂ ਹੱਥੋਂ, ਆਪਣੇ ਘੜੇ ਰਿਵਾਜ਼ਾਂ ਹੱਥੋਂ, ਸੂਟ ਸੁਹਾਣੇ ਪਾ ਨਹੀਂ ਸਕੀਆਂ, ਡੋਲੀ ਤੀਕਰ ਜਾ ਨਹੀਂ ਸਕੀਆਂ, ਸਦਰਾਂ ਵਾਲੇ ਪਲਾਂ ਉੱਤੋਂ, ਸ਼ਗਨਾਂ ਵਾਲੇ ਫੁੱਲਾਂ ਬਦਲੇ, ਬੇਬਸੀਆਂ ਦੇ ਝਾੜਨ ਕੰਡੇ, ਭਰ ਭਰ ਹੋਕੇ ਠੰਡੇ ਠੰਡੇ, ਟੁਰ ਪਈਆਂ ਨੇ ਵੱਲ ਬੁਢਾਪੇ, ਕੰਧੀ ਲੱਗੇ ਰੋਂਦੇ ਮਾਪੇ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਧਰਤੀ ਦੇ ਪ੍ਰਧਾਨ ਬੁਲਾ, ਉਹਨੂੰ ਤੂੰ ਇਨਸਾਨ ਵਿਖਾ, ਆਪਣੇ ਸਿਆਸਤਦਾਨ ਬੁਲਾ, ਆਪਣਾ ਪਾਕਿਸਤਾਨ ਵਿਖਾ, ਮਜ਼ਹਬੀ ਠੇਕੇਦਾਰ ਬੁਲਾ, ਨਫ਼ਰਤ ਭਰੇ ਬਾਜ਼ਾਰ ਵਿਖਾ, ਝੂਠੇ ਖਿਦਮਤਕਾਰ ਬੁਲਾ, ਲੱਖਾਂ ਮੰਗਣ ਹਾਰ ਵਿਖਾ, ਪਾਰ ਦੇ ਦਾਅਵੇਦਾਰ ਬੁਲਾ, ਕਰਜ਼ੇ ਦੀ ਤਲਵਾਰ ਵਿਖਾ, ਧਰਤੀ ਦੇ ਮਜ਼ਦੂਰ ਬੁਲਾ, ਸਦੀਆਂ ਦੇ ਮਜ਼ਦੂਰ ਵਿਖਾ, ਵੇਲੇ ਦੀ ਸਰਕਾਰ ਬੁਲਾ, ਚੁੱਲ੍ਹੇ ਠੰਡੇ ਠਾਰ ਵਿਖਾ। ਬਾਬਾ ਹੱਥੋਂ ਕਲਮ ਨਾ ਛੱਡੀ, ਚੁੱਕਿਆ ਜਿਹੜਾ ਅਲਮ ਨਾ ਛੱਡੀ, ਖੌਰੇ ਕਿਹੜਾ ਏ ਜਿਹੜਾ ਮੈਨੂੰ ਅਕਸਰ ਟੁੰਬਦਾ ਰਹਿੰਦਾ ਏ, ਸ਼ਾਮ ਸਵੇਰੇ ਕਹਿੰਦਾ ਏ ਤੈਨੂੰ ਲਿਖਣਾ ਆਉਂਦਾ ਏ, ਤੈਨੂੰ ਲਿਖਣਾ ਚਾਹੀਦਾ ਏ, ਲਿਖਦਾ ਕਿਉਂ ਨਹੀਂ ਸੱਚੇ ਅੱਖਰ, ਲਿਖਦਾ ਕਿਉਂ ਨਹੀਂ ਸੱਚੇ ਅੱਖਰ। ਧੰਨਵਾਦ। ਅਗਲੀ ਕਵਿਤਾ ਹੈ ਅੱਧੀ ਔਰਤ ਕਿਉਂ, ਜੰਨਤ ਵਿੱਚੋਂ ਇਕੱਠੇ ਨਿਕਲੇ, ਇੱਕ ਦੂਜੇ ਦੇ ਵਿੱਚ ਸਮਾਏ, ਦੁੱਖ ਦੀ ਭਾਵੇਂ ਸੁੱਖ ਦੀ ਹੋਵੇ ਇੱਕੋ ਬੁੱਕਲ, ਅਜ਼ਲੋਂ ਲੈ ਕੇ ਅਬਰਾਂ ਤੀਕਰ ਇੱਕ ਦੂਜੇ ਦੀ ਦੋਵੇਂ ਲੋੜ, ਜਦ ਤੱਕ ਧਰਤ ਤੇ ਅਸਮਾਨ ਟੁੱਟ ਨਹੀਂ ਸਕਦਾ ਸਾਡਾ ਸੰਗ, ਸਦੀਆਂ ਹੋਈਆਂ ਮੇਰੇ ਮੋਢੇ ਨਾਲ ਖਲੋਤੀ, ਚੰਗੇ ਭੈੜੇ ਹਾਲ ਖਲੋਤੀ, ਫਿਰ ਵੀ ਅੱਧੀ ਔਰਤ ਕਿਉਂ, ਫਿਰ ਵੀ ਅੱਧੀ ਔਰਤ ਕਿਉਂ, ਗਲੀਆਂ ਵਿੱਚ ਬਾਜ਼ਾਰਾਂ ਨਾਲ, ਵਰਦੀਆਂ ਵਿੱਚ ਤਲਵਾਰਾਂ ਨਾਲ, ਕੈਦਾਂ ਵਿੱਚ ਦਰਬਾਰਾਂ ਨਾਲ, ਫਿਰ ਵੀ ਅੱਧੀ ਔਰਤ ਕਿਉਂ, ਵਲੀ ਪੈਗੰਬਰ ਜੰਮਣ ਵਾਲੀ, ਗੋਰੀ ਭਾਵੇਂ ਹੋਵੇ ਕਾਲੀ, ਔਰਤ ਕਿਧਰੇ ਰੱਬ ਦਾ ਰੂਪ, ਔਰਤ ਕਿਧਰੇ ਧੀ ਦਾ ਰੰਗ, ਔਰਤ ਕਿਧਰੇ ਸਿਰ ਦੀ ਪੱਗ, ਇਹਨਾਂ ਬਾਝੋਂ ਵਿਹੜਾ ਸੁਣਨਾ,
ਰਾਂਝਾ ਕੈਦੋਂ ਖੇੜਾ ਸੁਣਾ ਜਿਹੜੇ ਵੇਲੇ ਮਾਂ ਬਣ ਜਾਂਦੀ ਜੰਨਤ ਵਰਗੀ ਛਾਂ ਬਣ ਜਾਂਦੀ ਫਿਰ ਵੀ ਔਰਤ ਅੱਧੀ ਕਿਉਂ ਫਿਰ ਵੀ ਔਰਤ ਅੱਧੀ ਕਿਉਂ। ਧੰਨਵਾਦ। ਅਗਲੀ ਕਵਿਤਾ ਆਪਣੀ ਦੱਸੋ ਹੱਦ ਵਜ਼ੀਰੋ। ਆਪਣੀ ਦੱਸੋ ਹੱਦ ਵਜ਼ੀਰੋ ਇੱਕ ਨਾਲ ਲਗਾਈਏ ਕਿੰਨੇ ਜ਼ੀਰੋ ਜਿੰਨੀ ਮਰਜ਼ੀ ਲੁੱਟ ਮਚਾਈਏ ਛਿੱਕੂ ਭਾਵੇਂ ਛੱਜ ਵਜਾਈਏ ਫਿਰ ਵੀ ਸਾਨੂੰ ਲਿਖੋ ਹੀਰੋ। ਆਪਣੀ ਦੱਸੋ ਹੱਦ ਵਜ਼ੀਰੋ ਵਿੱਚ ਖਜ਼ਾਨੇ ਡਾਲਰ ਕਿੰਨੇ ਅੰਬਰਾਂ ਉੱਤੇ ਤਾਰੇ ਕਿੰਨੇ ਬੋਲੋ ਬੋਲੋ ਪੈਦਾ ਗੀਰੋ ਆਪਣੀ ਦੱਸੋ ਹੱਦ ਵਜ਼ੀਰੋ। ਸਾਡੇ ਹੱਥ ਫਨੂਨੋ ਲੰਮੇ ਲੋਕਾਂ ਨਾਲੋਂ ਵੱਖਰੇ ਜੰਮੇ ਜਿੱਧਰ ਮਰਜ਼ੀ ਚੱਲੋ ਤੀਰੋ ਆਪਣੀ ਦੱਸੋ ਹੱਦ ਵਜ਼ੀਰੋ। ਧਰੀਏ ਕਿਉਂ ਨਾ ਮੱਥੇ ਅੱਖਾਂ ਪਾਣੀ ਵਾਂਗੂ ਰੋੜੇ ਲੱਖਾਂ ਹਰਿਆ ਭਾਵੇਂ ਸੁੱਕਾ ਚੀਰੋ ਆਪਣੇ ਦੱਸੋ ਹੱਦ ਵਜ਼ੀਰੋ। ਧੰਦੇ ਚਿੱਟੇ ਕਰੀਏ ਕਾਲੇ ਕੌਣ ਤੁਸੀਂ ਉਹ ਪੁੱਛਣ ਵਾਲੇ ਜਿੰਨੀ ਕੀਤੀ ਦੱਸ ਬਸ ਫਕੀਰੋ ਆਪਣੀ ਦੱਸੋ ਹੱਦ ਵਜ਼ੀਰੋ। ਲੁੱਟੋ ਮੌਜਾਂ ਚਾਰ ਦਿਹਾੜੇ ਗਿਣਤੀ ਦੇ ਨਹੀਂ ਯਾਰ ਦਿਹਾੜੇ ਖੁਦ ਗਰਜ਼ਾਂ ਦੇ ਝੂਠੇ ਪੀਰੋ ਆਪਣੀ ਦੱਸੋ ਹੱਦ ਵਜ਼ੀਰੋ। ਇੱਕੋ ਜਿਹੇ ਤੇ ਦਿਨ ਨਹੀਂ ਰਹਿੰਦੇ ਵੇਖੇ ਤਾਜ ਨੇ ਅੱਖੀਂ ਲਹਿੰਦੇ ਸਾਡੀ ਜੂਹ ਦੇ ਸਾਦਕ ਮੀਰੋ ਆਪਣੀ ਦੱਸੋ ਹੱਦ ਵਜ਼ੀਰੋ। ਇੱਕ ਨਾਲ ਲਾਈਏ ਕਿੰਨੇ ਜ਼ੀਰੋ ਆਪਣੀ ਦੱਸੋ ਹੱਦ ਵਜ਼ੀਰੋ। ਅਗਲੀ ਕਵਿਤਾ ਹੈ ਜੰਗ ਨਹੀਂ ਲੱਗੀ ਚੰਗਾ ਹੋਇਆ। ਮੇਰੇ ਵਾਂਗ ਤੁਸੀਂ ਵੀ ਉੱਠੋ ਆਪਣੇ ਦੋਵਾਂ ਹੱਥਾਂ ਨਾਲ ਕਰੋ ਸਲਾਮਾਂ ਉਹਨਾਂ ਨੂੰ ਜਿਨ੍ਹਾਂ ਗੀਤ ਅਮਨ ਦੇ ਲਿਖੇ ਨਿੰਦਿਆ ਕੀਤੀ ਅਸਲੇ ਦੀ ਵੰਡੇ ਫੁੱਲ ਮੁਹੱਬਤਾਂ ਦੇ ਸਾਨੂੰ ਸਾਡੇ ਸੁਫਨੇ ਦੀ ਤਾਬੀਰ ਮਿਲੀ ਜੰਗ ਨਹੀਂ ਲੱਗੀ ਚੰਗਾ ਹੋਇਆ ਅੱਗ ਨਹੀਂ ਭੜਕੀ ਚੰਗਾ ਹੋਇਆ। ਖੜੀਆਂ ਫਸਲਾਂ ਫੁੱਲਾਂ ਕਲੀਆਂ ਠੰਡੀਆਂ ਛਾਵਾਂ ਵਾਲੇ ਰੁੱਖਾਂ ਸੜ ਜਾਣਾ ਸੀ ਬੰਦੇ ਖਾਵਣ ਵਾਲੀਆਂ ਡੈਣਾ ਸਾਡੇ ਘਰ ਘਰ ਵੜ ਜਾਣਾ ਸੀ ਕਰਜ਼ਾ ਹੋਰ ਵੀ ਚੜ ਜਾਣਾ ਸੀ ਸਾਡੇ ਬਾਲਾਂ ਡਰ ਜਾਣਾ ਸੀ ਲੱਖਾਂ ਲੋਕਾਂ ਮਰ ਜਾਣਾ ਸੀ ਜੰਗ ਨਹੀਂ ਲੱਗੀ ਚੰਗਾ ਹੋਇਆ। ਤੋਪਾਂ ਦੇ ਮੂੰਹ ਖੁੱਲ੍ਹੇ ਨਹੀਂ ਜੇ ਅੱਗ ਬਰਸਾਉਂਦੇ ਲੋਹੇ ਦੇ ਪੰਛੀ ਉੱਡੇ ਨਹੀਂ ਜੇ ਕੱਚੇ ਪੱਕੇ ਧਰਤੀ ਉੱਤੇ ਸਾਡੇ ਲਹੂ ਵੀ ਡੁੱਲੇ ਨਹੀਂ ਜੇ ਮਾਵਾਂ ਭੈਣਾਂ ਰੋਈਆਂ ਨਹੀਂ ਜੇ ਜਿਉਂਦੀ ਜਾਨੀ ਮੋਈਆਂ ਨਹੀਂ ਜੇ ਜੰਗ ਨਹੀਂ ਲੱਗੀ ਚੰਗਾ ਹੋਇਆ ਅੱਗ ਨਹੀਂ ਭੜਕੀ ਚੰਗਾ ਹੋਇਆ। ਨਵਿਆਂ ਦੇ ਨਾਲ ਅੱਤ ਪੁਰਾਣੇ ਸਾਡੇ ਵਿਰਸੇ ਢਹਿ ਜਾਣੇ ਸੀ ਸਾਡੀ ਰੋਟੀ ਤੇ ਕਾਰਖਾਨੇ ਝੱਗਾਂ ਵਾਂਗੂ ਬਹਿ ਜਾਣੇ ਸੀ ਵਿੱਚ ਪਤਾਲਾਂ ਲੈ ਜਾਣੇ ਸੀ ਸੁੱਕ ਜਾਣੇ ਸੀ ਸਾਡੇ ਹਾਸੇ ਹੌਕੇ ਹਵਾ ਰਹਿ ਜਾਣੇ ਸੀ ਜੰਗ ਦੇ ਖੁਸ਼ੀਆਂ ਲੁੱਟੇ ਲੋਕੋ ਬੂਟੇ ਮੁੱਢੋਂ ਪੁੱਟੇ ਲੋਕੋ ਸਦੀਆਂ ਪਿੱਛੇ ਸੁੱਟੇ ਲੋਕੋ ਜੰਗ ਨਹੀਂ ਲੱਗੀ ਚੰਗਾ ਹੋਇਆ ਅੱਗ ਨਹੀਂ ਭੜਕੀ ਚੰਗਾ ਹੋਇਆ। ਅਖੀਰਲੀ ਕਵਿਤਾ ਰੱਬਾ ਲੱਗੀ ਜੰਗ ਹਟਾ ਦੇ। ਰੱਬਾ ਲੱਗੀ ਜੰਗ ਹਟਾ ਦੇ ਛੇਤੀ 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 ਆ ਦੁਨੀਆ ਤੇਰੀ ਸਹਿਮੀ ਸਹਿਮੀ ਮੁੱਕਦੀ ਜਾਵੇ ਗਹਿਮਾ ਗਹਿਮੀ ਬੰਦੇ ਖਾਣੀ ਪਿੰਜਰੇ ਪਾ ਧਰਤੀ ਬਾਂਝ ਬਣਾਵਣ ਲੱਗੇ ਲੰਮੀ ਭੁੱਖ ਉਗਾਵਣ ਲੱਗੇ ਅੱਗ ਦੇ ਗੋਲੇ ਬਰਫ਼ ਬਣਾ ਖੁਸ਼ੀਆਂ ਬਦਲੇ ਚੀਕ ਚਿਹਾੜੇ ਜਿੱਧਰ ਵੇਖਾਂ ਪਏ ਉਜਾੜੇ ਉਜੜੇ ਆਪਣੇ ਲੋਕ ਵਸਾ ਵੇਖ ਮੁਹੰਮਦ ਈਸਾ ਵਾਲੇ ਇੱਕ ਦੂਜੇ ਦੇ ਹੋਏ ਦੁਆਲੇ ਗਿਰਜਾ ਰੱਖ ਮਸੀਤ ਬਚਾ ਡੰਗਰ ਬਣ ਗਏ ਆਦਮ ਜਾਏ ਬੰਦਿਆਂ ਨੇ ਬਘਿਆੜ ਭੁਲਾਏ ਜਗ ਦੇ ਉੱਤੇ ਕਰਮ ਕਮਾ ਚੱਲ ਗਿਆ ਜੀ ਅਸਲੀ ਅਸਲਾ ਇਕੱਠਾ ਨਹੀਂ ਉਹ ਹੋਣਾ ਮਸਲਾ ਬਲਦੀ ਉੱਤੇ ਪਾਣੀ ਪਾ ਛੇਤੀ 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 ਆ ਰੱਬਾ ਲੱਗੀ ਜੰਗ ਹਟਾ ਰੱਬਾ ਲੱਗੀ ਜੰਗ ਹਟਾ। ਧੰਨਵਾਦ।